بسم اللہ الرحمن الرحیم جی تے السلام علیکم ناظرین امید ہے سارے فرینڈ پر خیر و عافیت نال ہو تے اللہ پاک نے حفظ و امان ہی چوسو اج اس آیا جی مغل گریپس گارڈن دو دلی چ تحصیل کلر سیند اچھا تسا کی پھر اتھے فارم نال ویو دسنے ہاں ٹھیک ہے نال منجیاں ڈنگرا نال وی دسنے ہاں تسا کی دودھ شدھ کتنا ٹھیک ہے سارا ساری چیزاں اچھو پھر دسنے ہاں تسا کی
ਸਾਡੇ ਨਾਲ ਹੈ ਮੌਜੂਦ ਜੀ ਗੁਲਜ਼ਾਰ ਭਾਈ ਤੇ ਅੱਛਾ ਫਿਰ ਇਹਨਾਂ ਨਾਲ ਤੁਸੀਂ ਕੀ ਦੱਸਨੇ ਆ ਪਹਿਲੇ ਦੱਸਨੇ ਆ ਜੀ ਮੰਜੀਆਂ ਤੇ ਗਈਆਂ ਫਿਰ ਬਾਕੀ ਤੁਸੀਂ ਕੀ ਵਿਊ ਚੈੱਕ ਕਰਾਉਣੇ ਇਨਸ਼ਾਅੱਲਾ ਨਾਲ ਨਾਲ ਡਰੋਨ ਵਿਊ ਵੀ ਦੱਸਾਂ ਤੁਸੀਂ ਕੀ ਤੇ ਅੱਛਾ ਫਿਰ ਕੁੱਤਾ ਹੀ ਬੈਠਾ ਜੀ ਉਹਦੇ ਕੋਲ ਤੱਕਣਾ ਪਿਆ ਸਾਡੇ ਨਾਲ ਹੱਸਣਾ ਪਿਆ ਤੱਕਿਆ ਇਹ ਗੁਲਜ਼ਾਰ ਭਾਈ ਕਿਆ ਹਾਲ ਹੈ ਠੀਕ ਹੋ ਅਲਹਮਦੁਲਿਲਾ ਜੀ ਤੇ ਇਹ ਦੱਸੋ ਕਿਤਨੇ ਕੁ ਮਾਲ ਸ਼ਾਲ ਇੱਥੇ ਰੱਖੇ ਨੇ ਤਕਰੀਬਨ 54 ਤੇ ਗਈਆਂ ਸ਼ਈਆਂ ਕਿਤਨੀਆਂ ਆਖੀਆਂ ਗੁਲਜ਼ਾਰ ਭਾਈ ਇਹ ਦੱਸੋ ਇਹ ਕਿਹੜੀ ਹੈ ਕਿਹੜੀ ਨਸਲ ਹੀ ਇਹ ਜੀ ਫ੍ਰੀਜ਼ਨ ਹੈ ਜੀ ਅੱਛਾ ਤੇ ਇਸ ਨਾਲ ਕਿਤਨਾ ਦੁੱਧ ਸ਼ੁੱਧ ਕਿਤਨਾ ਖੋਣਾ ਤਕਰੀਬਨ 14 ਗੜਵੀਆਂ ਹੈ ਜੀ ਦੋਵਾਂ ਟਾਈਮਾਂ ਦੀਆਂ ਅੱਛਾ ਤੇ ਸਵੇਰ ਕਿਤਨੇ ਟਾਈਮ ਤਕਰੀਬਨ ਦੁੱਧ ਕੱਢਣੇ 3:30 ਵਜੇ ਜੀ ਤੇ ਕੁਦਰ ਵੇਚਣੇ ਛੇਚਣੇ ਕਿਧਰ ਹੋ ਕਿਸ ਘਰਾਂ ਲੱਗਿਆ ਹੈ ਅੱਛਾ ਤੇ ਬਾਕੀ ਇਹ ਮੰਜੇ ਸ਼ਿੰਜਾ ਇਹਨਾਂ ਦੀਆਂ ਤਕਰੀਬਨ ਕਿਤਨਾ ਦੁੱਧਾਂ ਨੇ ਤਕਰੀਬਨ ਮੁਖਤਲਿਫ ਕਿਸਮ ਦੀਆਂ ਮੰਜਾਂ ਨੇ ਕੋਈ ਸਾਹੀਵਾਲ ਨੀਆਂ ਨੇ ਕੋਈ ਨੀਲੀ ਨੀਆਂ ਨੇ ਅੱਛਾ ਕੋਈ ਮੀਆਂ ਚੰਨੋ ਮੁਲਤਾਨ ਏਰੀਏ ਨੀਆਂ ਸਹੀ ਤੇ ਦੁੱਧ ਕਿਤਨਾ ਤਕਰੀਬਨ ਨਿਕਲਣਾ ਇਹਨਾਂ ਨਾਲ ਤਕਰੀਬਨ 12-14 ਗੜਵੀਆਂ ਇੱਕ ਮਾਹ ਦੇਣੀ ਪਈ ਅੱਛਾ ਟੋਟਲ ਵੈਸੇ ਤਕਰੀਬਨ ਰੋਜ਼ਾਨਾ ਕਿਤਨਾ ਤਕਰੀਬਨ ਰੋਜ਼ਾਨਾ 130 ਲੀਟਰ ਹੋਈ ਜਾਣਾ ਦੋ ਟਾਈਮ ਕੱਢ ਰਹੇ ਉਹਨੇ ਹਾਂਜੀ ਅੱਛਾ ਉਮੀਦ ਹੀ ਨਾਜ਼ਰੀਨ ਤੁਸਾਂ ਕੀ ਫਾਰਮ ਚੰਗਾ ਲਗਾ ਹੋ ਸੀ ਤੇ ਗਈਆਂ ਮੰਜੀਆਂ ਤੱਕੀਆਂ ਤੁਸਾਂ ਅੱਛਾ ਹੁਣ ਤੁਸਾਂ ਕੀ ਦੱਸਦੇ ਆ ਬੁਣ ਬੱਕਰੀਆਂ ਸ਼ੱਕਰੀਆਂ ਬੁਣਨੀਆਂ ਇਹ ਇੱਥੇ ਅੰਦਰ ਕਿ ਜੇ ਇੱਥੇ ਬੱਕਰੀਆਂ ਸ਼ੱਕਰੀਆਂ ਆਉਣੀਆਂ ਜੀ ਆਪਣੇ ਤੁਸਾਂ ਕੀ ਡਰੋਨ ਵਿਊ ਵੀ ਦੱਸਾਂ ਟੋਟਲ ਸਾਰੀਆਂ ਪੁੱਛਦੇ ਹਾਂ ਕਿਹੜੀਆਂ ਬੱਕਰੀਆਂ ਆਈਆਂ ਤੇ ਕਿਤਨੀਆਂ ਆਈਆਂ ਟੋਟਲ ਇਹ ਗੁਲਜ਼ਾਰ ਭਾਈ ਇਹ ਕਿਹੜੀਆਂ ਕਿਤਨੀਆਂ ਕਿੰਨੇ ਬੱਕਰੀਆਂ ਇਹ ਤਕਰੀਬਨ ਜੀ 32-33 ਬੱਕਰੀਆਂ ਹੈ ਅੱਛਾ ਤੇ ਜਿਹੜੀਆਂ ਇਹ ਇਸ ਕਲਰ ਦੀਆਂ ਨੇ ਇਹ ਦੇਸੀ ਬੱਕਰੀਆਂ ਨੇ ਅੱਛਾ ਜਿਹੜੀਆਂ ਇਹ ਸਫੈਦ ਕਲਰ ਦੀਆਂ ਬੱਕਰੀਆਂ ਨੇ ਇਹ ਰਾਜਨਪੁਰ ਖਾਸ ਰਾਜਨਪੁਰ ਦੀਆਂ ਨੇ ਅੱਛਾ ਕਿਤਨਾ ਟਾਈਮ ਹੋ ਗਿਆ ਨੇ ਤਕਰੀਬਨ ਰੱਖਿਆ ਤਕਰੀਬਨ ਇਹਨਾਂ ਨੂੰ ਹੋਈ ਗਿਆ 6-7 ਮਹੀਨੇ ਹੋ ਗਏ ਅੱਛਾ ਇਹ ਤੱਕੋ ਜੀ
امید ہے کہ ویڈیو چنگی لگی اسی اگر ویڈیو چنگی لگی ہوئے تو اس کی لائک بھی کرے تو اپنے دوستوں نال شیئر بھی کرے اگر سارا چینل سبسکرائب نہیں کیتا ہے سارے چینل کی سبسکرائب بھی کرے نال گھنٹی نے بٹن کی بھی دبایا تاکہ آ نویں ویڈیو ساری جڑی ہے وہ تو پہلے نوٹیفکیشن آ جائے